परम सत्कारयोग गुरु रूप गुरु संगत जी, अज दरबार संप्रदाय लोपो साहब वालों संत दरबारा सिंह जी लोपों वाले, संत जोरा सिंह जी लोपों वाले, जिन्होंने सानू उपदेश दिता है धन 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 साहब श्री गुरु नानक देव साहब महाराज सच्चे पातशाह, धन धन साहब श्री गुरु हरगोबिंद साहब महाराज मीरी पीरी के मालक गुरु जिन्होंने लोपो नगरी नमाजिया, धन धन साहब श्री गुरु गोबिंद सिंह जी महाराज सरबंसदानी पंथ के बानी गुरु, गुरु महाराज की आत्मक जोत, धन धन साहब श्री गुरु ग्रंथ साहब महाराज सच्चे पातशाह। अज गुरु ग्रंथ साहब जी महाराज की छत्र छाया हेठ ये दरबार धार्मिक नूरी दीवान सजे है। आओ पहला तो सारिया गुरसंगत गुरु फतेह प्रवान करो, वाहेगुरु जी का खालसा वाहेगुरु जी की फतेह। गुरु संगत जी, ये संत दरबारा सिंह जी लोपों वाले ने तकरीबन 55-60 दे विच इत्थे लुधियाने दीवान शुरू करे। पहला मगरमच्छा वाला पार्क वजदा धूरी फाटक लैण जिहड़ी उत्थे तकरीबन 20-22 साल उत्थे दीवान सजदे रहे। फिर कुछ समा दुगरी दीवान सजे, फिर संत जोरा सिंह जी लोपों वाले ने इस जगह अरोड़ा पैलेस सिनेमा की बैकसाइड गिल रोड दाणा मंडी के विच तकरीबन 23 साल तो दीवान सज रहे हैं। ये दीवाना का मकसद है सारी कैनात दुनिया नू गुरु ग्रंथ साहिब जी महाराज की बाणी ना जोड़ना, गुरु दे लड़ लाउणा नाल। गुरु नानक का जिहड़ा उपदेश है किरत करो वंड छको नाम जपो तो सरबत के भले लई कार्ज करो। इत्थे बच्चों नू नशियां तो मुक्त रहण का उपदेश, अपनी किरत कमाई दे विचों सेवा करन दा उपदेश। जिवें हुण पिछले दिनी पंजाब दे विच भारी हड़ आ गए, काफ़ी उन्हें नुकसान करिया एरिए दा, ते दरबार संप्रदाय लोपो साहब दीआं संगतां ने पहले कतार दे विच जाके जदों बहुत घट लोग उत्थे पहुंचे सी लंगरां दा प्रबंध करके लैके गए। जदों 2-3 दिन लगातार लंगर गए ते संगतां ने भीड़ां ही कत्त लईआं, लंगर इन्ने लाते ते भोजन प्रशादे की तोट ही नहीं रही। फिर संगत ने विचार करी भी हुण लंगर भोजन तो बहुत आउण लग गया, आपां जिहड़े लोग बीमार कारण दुखी हो गए, पानी का प्रभाव पै गया उहदे नाल थोड़ियां बीमारियां फैल गईयां, लोगों नूं दवाई बूटी का प्रबंध करिए। फिर लोपो साहब तो साडी एंबूलेंस है वड्डी, उह भर के दवाइयां दी नाल डॉक्टर लैके पूरा एरिए का चक्कर लाया। हुण भी जो भी बन्न बज रहा सी बार बार पिंडां दे विच्चों दरबार संप्रदाय लोपो साहब दीआं संगतां उहदे विच शामिल हुंदीआं रहीआं ने। इसे तरह कोई संकट आया तां दरबार संप्रदाय लोपो साहब ने हमेशा गुरसंगतां नाल रल मिल के उहदे विच अहम योगदान पाया, सेवा निभाई है। अगे भी जिहड़ियां इह सेवावां चल रहीआं ने इहदे विच शामिल रहांगे। और गुरसंगतां नूं बेनती इह करन लई आए हैं भई इस बार प्यारिओ जिहड़े दीवान ने ये गुरु नानक पातशाह महाराज का 550 साल अवतार पुरब आ रहा, उन्होंने समर्पित है। आप सारी गुरसंगत ने चाहे पंजाब चाहे पूरे भारत वर्ष चाहे विदेशों में वसदे हैं, देखो जिन्हां गुरसंगत पहुँच सकते हैं गुरु महाराज के पावन पवित्र सजी हुई नगरी है जिहड़ी, जिथे गुरु महाराज ने 13-13 के तोल तोलते, जिथे गुरु नानक पातशाह मूल मंत्र का जाप लेके आए, जिथे गुरु महाराज दीआं बेअंत बख्शिशां ने उस शहर नूं श्रद्धा सत्कार प्यार दे नाल सजाया जा रहा, उत्थे पहुँचना। पर मैं तो बेनती करूँगा भी जिहड़ियां गुरसंगतां ना भी पहुँच सकियां वह सारियां गुरसंगतां अपने घर सजाओ, शहर सजाओ, अपने नेड़े गुरु घरां नूं सजाओ, उत्थे सतसंग करो, ते बच्चियां नूं गुरबाणी नाल जोड़ो, पंजाबी भाषा नाल जोड़ो और चंगे संस्कार आपां बच्चियां नूं देईए। जे असी नशियां तों मुक्त होना, जे असी चंगी विद्या प्राप्त करनी है, जे असी चंगे संस्कारी बनना, तां चंगे लोकां दी संगत करनी चाहीदी है। इसलिए मैं बच्चियां नूं भी कहूँगा बच्चियो अपने टीचरां दा सन्मान करो बेटा, उन्हां दे कोई हर्ज नहीं पैरी हथ लाओ, क्योंकि जो किसी तो प्राप्ति करनी है गुण लेना
ਤਾਂ ਸਨਮਾਨ ਕਰਕੇ ਹੀ ਪ੍ਰਾਪਤ ਹੁੰਦਾ। ਮਹਾਰਾਜ ਨੇ ਕਿਹਾ ਮਿੱਠ ਬੋਲੈ ਨਿਵ ਚੱਲੈ ਪੱਲਿਓ ਨਾ ਕੁਛ ਦੇ ਜਵਾ ਰਸੀਲੀ ਆਪਣੀ ਬੈਰੀ ਮਿੱਤ ਕਰ ਲੈ। ਮਿੱਠੇ ਬੋਲ ਬੋਲੋ, ਸਨਮਾਨ ਕਰੋ, ਆਦਰ ਕਰੋ ਟੀਚਰਾਂ ਦਾ, ਆਪਣੇ ਮਾਤਾ ਪਿਤਾ ਦਾ ਆਦਰ ਕਰੋ, ਵੱਡੇ ਬਜ਼ੁਰਗਾਂ ਦਾ ਸਨਮਾਨ ਕਰੋ ਔਰ ਸਾਰੇ ਸਮਾਜ ਦੇ ਵਿੱਚ ਚੰਗੇ ਲੋਕਾਂ ਦੀ ਸੰਗਤ ਕਰੋ, ਕਿਉਂਕਿ ਜੈਸਾ ਸੰਗ ਵੈਸਾ ਰੰਗ, ਜਿਹੋ ਜਿਹੀ ਸੰਗਤ ਕਰਦੇ ਉਹੋ ਜਿਹਾ ਰੰਗ ਚੜ੍ਹ ਜਾਂਦਾ ਹੈ। ਸੋ ਇਹ ਦੀਵਾਨ ਹਰ ਸਾਲ ਸਜਦੇ ਨੇ ਲੁਧਿਆਣੇ ਇਲਾਕੇ ਦੀਆਂ ਗੁਰਸੰਗਤਾਂ ਬੇਅੰਤੇ, ਤੁਸੀਂ ਦੇਖ ਹੀ ਰਹੇ ਹੋ ਲੰਗਰ ਚੱਲਦਾ। ਇੱਥੇ ਸਵਾਮੀ ਜੀ ਮਹਾਰਾਜ ਦਾ ਸਾਨੂੰ ਹੁਕਮ ਹੈ, ਕੋਈ ਵੀ ਭੋਜਨ ਛਕਣ ਆਉਂਦਾ ਭੋਜਨ ਛਕਾਉਣਾ, ਜੇ ਕੋਈ ਲੈ ਕੇ ਜਾਣਾ ਚਾਹੁੰਦਾ ਉਹਨੂੰ ਦੇਣਾ ਵੀ ਹੈ, ਕਿਉਂਕਿ ਗੁਰੂ ਨਾਨਕ ਦੇ ਭੰਡਾਰੇ ਹੈ। ਇਹ ਤੋਂ ਸਰਬੱਤ ਦੇ ਭਲੇ ਲਈ ਕਰਮ ਹੈ। ਕਈ ਲੋਕਾਂ ਦੀ ਮਨ ਦੀ ਮਨਸਾ ਹੁੰਦੀ ਹੈ ਬਈ ਬੱਚਿਆਂ ਨੂੰ ਪ੍ਰਸ਼ਾਦ ਦੇਈਏ, ਸਾਡੇ ਬਜ਼ੁਰਗ ਨੂੰ ਲੰਗਰ ਦਾ ਪ੍ਰਸ਼ਾਦਾ ਮਿਲੇ, ਜਾਂ ਕਈ ਜ਼ਰੂਰਤਮੰਦ ਹੁੰਦੇ ਆ ਜਿਹਨਾਂ ਨੂੰ ਲੋੜ ਹੁੰਦੀ ਹੈ। ਅਸੀਂ ਇੱਥੇ ਹਮੇਸ਼ਾ ਕਹੀਦਾ ਬਈ ਪਿਆਰਿਓ, ਜਿਹੜਾ ਵੀ ਆਉਂਦਾ ਕੋਈ ਡੋਲਣਾ ਲੈ ਕੇ ਆਵੇ, ਕੋਈ ਬਾਟਾ ਲੈ ਕੇ ਆਵੇ, ਹਰੇਕ ਨੂੰ ਭੋਜਨ ਪਾਓ, ਕਿਉਂਕਿ ਗੁਰੂ ਨਾਨਕ ਮਹਾਰਾਜ ਦਾ ਭੰਡਾਰਾ ਵਾ, ਉਹਨਾਂ ਦੇ ਭੰਡਾਰਿਆਂ 'ਚ ਤੋਟ ਨਹੀਂ ਆਉਂਦੀ। ਅੱਜ ਉਦੋਂ ਵੀ ਵੱਡਾ ਇੱਕ ਭੰਡਾਰਾ ਹੋਰ ਹੈ, ਉਹ ਕਿਹੜਾ? ਉਹ ਮੂਲ ਮੰਤਰ ਦਾ ਜਾਪ ਕਰਨਾ ਸੰਗਤਾਂ ਨੇ। ਅੱਜ ਇੰਨੀਆਂ ਸੰਗਤਾਂ ਆ ਰਹੀਆਂ ਨੇ ਮੂਲ ਮੰਤਰ ਦਾ ਜਾਪ ਕਰਨ ਲਈ, ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀਆਂ ਬਖਸ਼ਿਸ਼ਾਂ ਨੇ। ਅਤੇ ਮੈਂ ਗੁਰੂ ਸੰਗਤ ਨੂੰ ਬੇਨਤੀ ਕਰੂੰਗਾ ਪਿਆਰਿਓ, ਹਰ ਮਨੁੱਖ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੀ ਯਾਦ 'ਚ ਮੂਲ ਮੰਤਰ ਦੇ ਜਾਪ, ਜਪਜੀ ਸਾਹਿਬ ਦਾ ਜਾਪ, ਸੁਖਮਣੀ ਸਾਹਿਬ ਦਾ ਜਾਪ, ਪੰਜਾਂ ਪਾਣੀਆਂ ਬਾਣੀਆਂ ਦਾ ਜਾਪ ਔਰ ਨਾਲ ਕਿਰਪਾ ਕਰਕੇ ਕੋਸ਼ਿਸ਼ ਕਰੋ ਵੀ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦੇ ਸਹਿਜ ਪਾਠ ਘਰੇ ਕਰੋ, ਬੱਚਿਆਂ ਤੋਂ ਸੁਣਨ, ਬੈਠਣ, ਸੰਗਤ ਹੋਵੇ, ਗੁਰਬਾਣੀ ਨਾਲ ਜੁੜੀਏ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰੂ ਬਾਣੀ ਕਹੈ ਸੇਵਕ ਜਣ ਮਾਨੈ, ਪ੍ਰਤੱਖ ਗੁਰੂ ਨਿਸ਼ਚਤਾਰੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪੱਲੇ ਸਾਨੂੰ ਲਾ ਕੇ ਗਏ ਆ ਗੁਰੂ ਗੋਬਿੰਦ ਸਿੰਘ ਮਹਾਰਾਜ। ਅਸੀਂ ਸਾਰੀਆਂ ਸੰਗਤਾਂ ਗੁਰੂ ਗ੍ਰੰਥ ਸਾਹਿਬ ਨੂੰ ਅਤੇ ਗ੍ਰੰਥ ਅਤੇ ਪੰਥ ਨੂੰ ਸਮਰਪਿਤ ਹੈ। ਆਓ ਸਾਰੀਆਂ ਗੁਰਸੰਗਤਾਂ ਇਹਨਾਂ ਕਾਰਜਾਂ ਵਿੱਚ ਸ਼ਾਮਿਲ ਹੋਈਏ, ਕੱਲ੍ਹ ਦਾ ਦੀਵਾਨ ਹੈ ਇਹਦੇ ਵਿੱਚ ਹਾਜ਼ਰੀਆਂ ਭਰਿਓ। ਅਤੇ ਮੈਂ ਤਹਿ ਦਿਲੋਂ ਫੋਕਸ ਟੀ ਵੀ ਦਾ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਹਮੇਸ਼ਾ ਸਾਡੀ ਬੇਨਤੀ, ਸਾਡੇ ਕਰੇ ਹੋਏ ਕਾਰਜ, ਜੋ ਚੱਲ ਰਹੀਆਂ ਸੇਵਾਵਾਂ ਵਾ ਇਹ ਗੁਰਸੰਗਤਾਂ ਤੱਕ ਪਹੁੰਚਾਉਂਦੇ ਆ, ਅਤੇ ਮੈਂ ਤਹਿ ਦਿਲੋਂ ਤੁਹਾਡਾ ਧੰਨਵਾਦੀ ਹਾਂ। ਦੀਵਾਨ ਤਾਂ ਵੱਧ ਮਿਲ ਸਕਦੇ ਆ, ਪਰ ਵੇਖੋ ਜਿੰਨੇ ਦੀਵਾਨ ਵਧੀ ਜਾਂਦੇ ਆ ਉਹਨਾਂ ਸੰਗਤਾਂ ਘਟਣ ਲੱਗ ਜਾਂਦੀਆਂ, ਕਿਉਂਕਿ ਵੀ 7 ਦਿਨਾਂ ਜੀ 10 ਦਿਨਾਂ, ਪਰਸੋਂ ਵਾਲੇ 'ਚ ਚੱਲਾਂਗੇ, ਚੌਥੇ ਵਾਲੇ 'ਚ ਚੱਲਾਂਗੇ। ਇਹ 3 ਦਿਨ ਦਾ ਦੀਵਾਨ ਹੁੰਦਾ, ਇੱਕ ਤਾਂ ਮਰਜ਼ਾਦਾ ਵਾ, ਪਹਿਲੇ ਦਿਨ ਖੰਡ ਪਾਠ ਪ੍ਰਕਾਸ਼ ਕਰੀਦਾ ਸ਼ਾਮ ਨੂੰ ਦੀਵਾਨ, ਦੂਜੇ ਦਿਨ ਮੱਧ ਦੀ ਭੋਗ ਹੁੰਦਾ ਸ਼ਾਮ ਨੂੰ ਦੀਵਾਨ, ਤੀਜੇ ਦਿਨ ਖੰਡ ਪਾਠ ਦਾ ਭੋਗ ਸ਼ਾਮ ਨੂੰ ਦੀਵਾਨ, ਅਤੇ ਨਾਲ ਹੀ ਸਮਾਪਤੀ। ਨਾਲੇ ਤਾਂ ਵੇਖੋ ਖੰਡ ਪਾਠ ਹੋ ਗਿਆ, 3 ਦਿਨ ਭੰਡਾਰਾ ਚੱਲ ਗਿਆ, 3 ਦਿਨ ਸੰਗਤ ਹੋ ਗਈ, ਕਿਉਂਕਿ ਆਪਣਾ ਲੰਗਰ ਨਾਲ ਬਹੁਤ ਵੱਡਾ ਚੱਲਦਾ। ਜੇ 7-8 ਦਿਨ ਸੇਵਾਦਾਰਾਂ ਨੂੰ ਵੀ ਬੜੀ ਮੁਸ਼ਕਤ ਹੁੰਦੀ ਹੈ, ਕਿਉਂਕਿ ਇੱਥੇ ਲੰਗਰ ਦੇ ਵਿੱਚ ਤਕਰੀਬਨ 2-2.5 ਲੱਖ ਸੰਗਤਾਂ ਪ੍ਰਸ਼ਾਦਾ ਛਕਦੀਆਂ, ਐਡਾ ਵੱਡਾ ਪ੍ਰਬੰਧ ਵੀ ਤੁਹਾਨੂੰ ਪਤਾ ਕਰਨਾ ਵਾ, ਪਰ ਸੰਗਤਾਂ ਦਾ ਅਤੇ ਗੁਰੂ ਦੀਆਂ ਮਿਹਰਾਂ ਦਾ ਅੰਤ ਕੋਈ ਨਹੀਂ। ਸੇਵਾਦਾਰ ਸੇਵਾ ਨੂੰ ਸਮਰਪਿਤ ਹੈ। ਇੱਥੇ ਕਦੇ ਪੁੱਛਿਓ ਕਿਸੇ ਬੱਚੇ ਨੂੰ ਵੀ, ਕਦੇ ਵੀ ਲੰਗਰ ਦੇ ਵਿੱਚੋਂ ਕਿਸੇ ਨੂੰ ਖਾਲੀ ਨਹੀਂ ਮੁੜਿਆ ਜਾਂਦਾ। ਇਸ ਲਈ ਇਹ ਸੇਵਾਵਾਂ ਵੱਡੀਆਂ ਨੇ, ਮਹਾਨ ਨੇ, ਅਤੇ ਬਾਕੀ 3 ਦਿਨ ਬਹੁਤ ਹੈ ਸਤਸੰਗ ਕਰਨ ਦੇ, ਕਿਉਂਕਿ ਮਹੀਨੇ ਦੇ ਵਿੱਚੋਂ ਦਸਵੰਧ ਨਿਕਲ ਜਾਂਦਾ ਹੈ, ਮਹੀਨੇ ਦੇ ਵਿੱਚ 10ਵਾਂ ਹਿੱਸਾ ਸਤਸੰਗ ਕਰ ਲਈਏ, ਸੁਬਹਾ ਸ਼ਾਮ ਘੰਟਾ ਜਾਪ ਕਰ ਲਈਏ, ਸਵਾਸਾਂ ਦਾ ਦਸਵੰਧ ਹੈ। ਆਪਣੀ ਧਨ ਦੌਲਤ ਦੇ ਵਿੱਚੋਂ ਗੁਰੂ ਮਹਾਰਾਜ ਦੇ ਅਤੇ ਜਾਂ ਜ਼ਰੂਰਤਮੰਦਾਂ ਦੀ ਸੇਵਾ 'ਚ ਲਾ ਦਈਏ, ਇਹ ਪਦਾਰਥਾਂ ਦਾ ਅਤੇ ਮਾਇਆ ਦਾ ਦਸਵੰਧ ਹੈ। ਇਹ ਸਾਰੀਆਂ ਗੁਰਸੰਗਤਾਂ ਜੋ ਗੁਰੂ ਮਹਾਰਾਜ ਦਾ ਹੁਕਮ ਹੈ, ਬਾਣੀ ਪੜ੍ਹਨੀ, ਜ਼ਰੂਰਤਮੰਦਾਂ ਦੀ ਸਹਾਇਤਾ ਕਰਨੀ, ਸਤਸੰਗ ਕਰਨਾ ਔਰ ਸੇਵਾ ਕਰਨੀ, ਸੋ ਇਹ ਸੇਵਾਵਾਂ ਚੱਲ ਰਹੀਆਂ। ਗੁਰੂ ਜੀ ਕਿਰਪਾ ਕਰਨ, ਜੇ ਸੰਗਤਾਂ ਹੁਕਮ ਲਾਉਣਗੀਆਂ ਕੋਈ ਗੱਲ ਨਹੀਂ, ਦੀਵਾਨ ਵੀ ਵਧਾ ਲਾਂਗੇ, ਮਹਾਰਾਜ ਦੀ ਕਿਰਪਾ ਵਾ। ਪਰ ਦੀਵਾਨ ਹੁੰਦੇ ਹੀ ਇੰਨੇ ਇੱਥੇ ਨੇੜੇ ਨੇੜੇ ਪਿੰਡਾਂ 'ਚ ਵੀ ਸਜਦੇ ਨੇ ਬਹੁਤ ਜ਼ਿਆਦਾ, ਸੰਗਤ ਦਾ ਪਿਆਰ ਦਾ ਅੰਤ ਕੋਈ ਨਹੀਂ, ਅਤੇ ਅਸੀਂ ਸੇਵਾਦਾਰ ਹਾਂ, ਜਿਵੇਂ ਸੰਗਤ ਦਾ ਹੁਕਮਾਂ ਨੂੰ ਵਜਾਵਾਂਗੇ, ਅਤੇ ਗੁਰੂ ਕਿਰਪਾ ਕਰਨ ਜੋ ਸੰਗਤ ਕਵੇਗੀ ਉਵੇਂ ਹੀ ਹਾਜ਼ਰ ਰਵਾਂਗੇ। ਅਤੇ ਪਰ ਲੋਪੋ ਸੰਪਰਦਾਇ ਜੋ ਹੈ ਇਹਦੀ ਮਰਜ਼ਾਦਾ ਵਾ,
ਪਹਿਲਾਂ ਜਿੱਥੇ ਦੀਵਾਨ ਲੱਗੂ ਖੰਡ ਪਾਠ ਪ੍ਰਕਾਸ਼ ਕਰਨਾ, ਉੱਥੇ ਲੰਗਰ ਸ਼ੁਰੂ ਕਰਨਾ ਅਤੇ ਦੀਵਾਨ ਲਾਉਣੇ। ਇੱਥੇ ਤਿੰਨ ਦੇਈਦੇ ਆ, ਬਾਹਰਲੇ ਪਿੰਡਾਂ 'ਚ ਦੋ। ਅੱਜ ਸਾਡੀ ਇੱਕ ਵੱਡੀ ਕੋਸ਼ਿਸ਼ ਹੋਰ ਆ, ਸਕੂਲਾਂ ਦੇ ਵਿੱਚ ਅਸੀਂ ਖੰਡ ਪਾਠ ਕਰਾਉਂਦੇ ਹਾਂ, ਦੀਵਾਨ ਸਕੂਲ ਚਲਾਓ। ਕੋਸ਼ਿਸ਼ ਕਰੀਦੀ ਆ ਵੀ ਵਾਰ ਐਤਵਾਰ ਨੂੰ ਦੀਵਾਨ ਲਾਈਏ, ਉਹਦੇ ਨਾਲ ਛੁੱਟੀ ਹੁੰਦੀ ਆ ਬੱਚਿਆਂ ਨੂੰ, ਨਾਲੇ ਸਕੂਲ 'ਚ ਖੰਡ ਪਾਠ ਹੋ ਜਾਂਦਾ, ਨਾਲੇ ਜੱਗ ਹੋ ਜਾਂਦਾ, ਨਾਲੇ ਸੰਗਤਾਂ ਆ ਜਾਂਦੀਆਂ। ਸਾਡਾ ਮਿਸ਼ਨ ਹੈ ਵਿੱਦਿਆ ਨੂੰ। ਸਵਾਮੀ ਜੀ ਮਹਾਰਾਜ ਨੇ ਲਿਖਿਆ, ਕਹਿੰਦੇ ਵਾਹ ਵਿੱਦਿਆ ਬੜਾ ਅਨਮੋਲ ਗਹਿਣਾ, ਜਿਨ੍ਹਾਂ ਪਹਿਨਿਆਂ ਸਦਾ ਬਹਾਲ ਹੋ ਗਏ, ਬੜੇ ਜੋਵਨ ਧਣੀ ਸਰੂਪ ਸੋਹਣੇ, ਬਿਨਾਂ ਵਿੱਦਿਆ ਭੂਪ ਕੰਗਾਲ ਹੋ ਗਏ। ਇਹੀ ਵਿੱਦਿਆ ਕਰੇ ਵਿਰਾਗ ਪੈਦਾ, ਵੱਲ ਗੁਰੂ ਦੇ ਜਿਨ੍ਹਾਂ ਦੇ ਖਿਆਲ ਹੋ ਗਏ, ਪਾ ਕੇ ਵਿੱਦਿਆ ਧਣ ਦਰਬਾਰ ਸਿੰਘਾਂ, ਸਦਾ ਸੁਖੀ ਅਤੇ ਨਦਰ ਨਿਹਾਲ ਹੋ ਗਏ। ਸੋ ਇਹ ਵਿੱਦਿਆ ਦਾ ਧਣ ਹੈ, ਗੁਰੂ ਜੀ ਕਿਰਪਾ ਕਰਨ, ਗੁਰਬਾਣੀ ਨਾਲ ਜੁੜੀਏ, ਲੋਕ ਭਲਾਈ ਦੇ ਕਾਰਜਾਂ ਵਿੱਚ ਸ਼ਾਮਿਲ ਹੋਈਏ, ਚੜ੍ਹਦੀ ਕਲਾ ਵਿੱਚ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।